देखो सिद्धू साहब बच्चों वाली खेड खेडता है, रुस जाता रोज़, रुसना नहीं चाहिए। साढ़े खजाना मंत्री साहब तो मुख्यमंत्री साहब कहते खजाना साड़ा भरिया वै, और सिद्धू साहब पूरा अटैक करता उसे कि दसा खजाना कितने है, कितने साढ़े नौजवान बैठे है, कितने मास्टर बैठे है, उन्होंने देने तनखाह है, क्यों लोग धरने दे बैठे है। दूआ दिन सिद्धू साहब उसके केदारनाथ में जाता है एक जहाज बैठे। थोड़ा जहा मैं तुम्हें एक हाथ जोड़ के बेनती करता, बड़े भरा है तुम बहुत बदतमीजी ना बोलते हैं कैप्टन साहब ने, तुम उस कदे हरेक नूं बाप कहना, कदे मोदी थोड़ा प्यो था। मैनू ऐ लगता सिद्धू साहब के दिमाग कोई फर्क पै गया, कुछ सिर बंदा नहीं है, राजनीति चलती। तू चन्नी साहब मुख्यमंत्री बनाया उन्होंने ठोकन लग पाया रोज तीया दिन यार, चन्नी साहब कम कर दे। मुख्यमंत्री साहब कन्न खोल के सुन ले, तुहाडी कोठी दे बाहर ताना लावांगा चरणजीत सिंह चन्नी साहब। कांग्रेस प्रधान नवजोत सिंह सिद्धू अस्तीफा कदों देंदे ने अते कदों वापस लैंदे ने इसकी समझ नहीं आ रही। इस नाल ही कैप्टन अमरिंदर सिंह नूं प्यो समान मनण वाले सिद्धू हुण कैप्टन नूं ही माड़ा बोल रहे ने। इंज लगता है जिवें नवजोत सिंह सिद्धू अपना मानसिक संतुलन गवा चुके होण। जी हाँ, ये इल्जाम लाए ने आम आदमी पार्टी के रूपनगर तो विधायक अमरजीत सिंह संधोआ ने। संधोआ ने सिद्धू ते तिखा हमला बोलिया, इतों तक कह दिता है कि नवजोत सिंह सिद्धू कैप्टन नाल बदतमीजी नाल गल करते हैं, जबकि पहला नवजोत सिंह सिद्धू कैप्टन नूं अपने पिता समान मानते सी। उन्हें कहा कि इस तो साफ जाहिर है कि सिद्धू अपना मानसिक संतुलन खो चुके ने। उन्होंने ही कहा है कि सिद्धू इकले कैप्टन ही नहीं सगों मुख्यमंत्री चन्नी नाल भी तरिंग हुई बैठे ने, जबकि मुख्यमंत्री नूं कम करन दा समां दिता जाना चाहिए। मैनू तो यही नहीं पता लगता सिद्धू साहब अस्तीफा देंदे कदों तो लेंदे कदों है। सिद्धू साहब पहले अपना मन बना भी मैं कांग्रेस वास्ते काम करना है, सिद्धू साहब मुख्यमंत्री बनना चाहते हैं, मैंने लगता शायद उनकी कुछ में नहीं है। जिस करके उन्होंने कैप्टन साहब लाया सी कि असी बेअदबी के दोषियों को सजावं देवे, क्या सिद्धू साहब हुण दोषियों को सजावं दे दित्तियां? क्या बरगाड़ी कांड के जिहड़े दोषी थे उन्होंने सजावं मिल गई? क्या नशे के जिहड़े तस्कर थे उन्होंने तुचा के तुसीं जेल के अंदर भेज दिता है? क्या पंजाब के लोगों को हर घर रुजगार दे दिता है? जिदे करके सिद्धू साहब ने अस्तीफा वापस लिया। अच्छ देखो सिद्धू साहब बच्चों वाली खेड खेडता है, रुस जाता रोज़, रुसना नहीं चाहिए। पंजाब के लोग सिद्धू साहब का इन्हें एक राजनीति रणनीति थ्रू काम करते हैं, चन्नी तो है इन्हें पिछा रणनीति घट है, फिर तू तीया दिन कुछ ना कुछ सरकार के खिलाफ कर दिया कर। एक दिन सिद्धू साहब खजाना मंत्री कहता खजाना मुख साढ़े खजाना मंत्री साहब तो मुख्यमंत्री साहब कहते खजाना साड़ा भरिया वै, और सिद्धू साहब पूरा अटैक करता उसे कि दसा खजाना कितने है, कितने साढ़े नौजवान बैठे है, कितने मास्टर बैठे है, उन्होंने देने तनखाह है, क्यों लोग धरने दे बैठे है। दूआ दिन सिद्धू साहब उसके केदारनाथ में जाता यार एक जहाज बैठ के। मैंने ये समझ नहीं आती कर क्या लगे भी है इन्होंने। यह जो सिद्धू नाले चन्नी साहब का मुद्दा है कांग्रेस क्या कर ली भी जेडे पंजाब के मुद्दे हैगी है, लोग सते पुछण ना रोज़ टीवी असी रही अस्तीफा देता लै लिया वापस। मैं पत्रकारों ने भी कहता मीडिया ने भी कहता कि सिद्धू का अस्तीफा देवे ना देवे वापस लवे ये कोई लैन देना नहीं। क्या लोगों को बेअदबी दे इंसाफ मिलिया है? जिन्हें गुरु ग्रंथ साहब पाड़े है उन्होंने दोषियों को सजावं मिली हैं? क्या नशे के तस्कर फड़े गए हैं? क्या हर घर रुजगार दे दिता है? क्या लोगों के कर्जे माफ़ हो गए हैं? जिहड़ी गल अं पुछना चाहते वो गल नहीं करते, गले होर पासे नूं लैके जा रहे। इस करके सिद्धू साहब थोड़ा जहा मैं तुम्हें एक हाथ जोड़ के बेनती करता, बड़े भरा है तुसीं बहुत बदतमीजी ना बोलते हैं कैप्टन साहब नूं, तुसीं उस कदे हरेक नूं बाप कहना, कदे मोदी थोड़ा प्यो था, कदे कैप्टन अमरिंदर सिंह थोड़े बाप वर्गा था, अज तुसीं उन्हूं ऐ समझदे जिद्दां बच्चा भी ना हुंदा छोटा जिहा। ठीक है, राजनीति चलती है, राजनीति बारे गल्लां करो, किसी की शान के खिलाफ इन्नी गल ना करो कि तुसीं बहुत मैं थोड़े घटिया शब्द देखे तुसीं रोंदा कदे बोलते कदे कुछ बोलते। ठीक है, पोलीटिकल है, हर बंदा अपनी गेम खेलता है, अपनी राजनीति करता है, मुद्दे की करता है, पर तुसीं जो गलत बोलते है इदां दे शब्द ना बोलो, और तुसीं आप स्थिर नहीं है। मैंने ऐ लगता सिद्धू साहब के दिमाग कोई फर्क पै गया, कुछ सिर बंदा नहीं है, राजनीति चलती। तू चन्नी साहब मुख्यमंत्री बनाया उन्होंने ठोकन लग पाया रोज तीया दिन यार, चन्नी साहब कम कर दे, नहीं होंगे तो देखूंगे दो महीने, तू तो रोज़ गुस्सा रहा। विधायक संधोआ इत्थे ही नहीं रुके, उन्होंने मुख्यमंत्री चन्नी नूं भी लम्मे हथी लिया। विधायक संधोआ ने कहा कि कैप्टन अपने कार्यकाल दौरान 90% वादे पूरे करन दा दावा करदे ने, अते जेड़े बाकी दे 10% काम बचे ने जिन्हां विच नशा खत्म करन, बेअदबी दे दोषियों नूं लब्भण अते घर घर रुजगार देना शामिल ने, उन्हां कामां नूं हुण मुख्यमंत्री चन्नी नूं पूरा करना चाहीदा है। उन्होंने कहा कि मुख्यमंत्री चन्नी अजिहा कुछ भी नहीं कर रहे, पर फोटोआं पा के ड्रामे जरूर करदे ने। कैप्टन साहब कहना मैं 90% वादे पूरे करते, जेडे 10% रेंदे है हर घर रुजगार देना,
ਉਹ ਚੰਨੀ ਸਾਹਿਬ ਦੇ ਦੇਣ, ਬੇਅਦਬੀ ਦੋਸ਼ੀਆਂ ਨੂੰ ਸਜ਼ਾਵਾਂ ਦੇ ਦੇਣ, ਨਸ਼ੇ ਤਸਕਰਾਂ ਨੂੰ ਫੜ ਕੇ ਅੰਦਰ ਰੱਖਣ, ਉਹਦੀ ਫਾਈਲ ਖੋਲ੍ਹ ਦੇਣ, ਠੀਕ ਹੈ, ਲੋਕਾਂ ਦਾ ਕਰਜ਼ਾ ਮਾਫ਼ ਕਰ ਦੇਣ। ਜਿਹੜੇ ਕੈਪਟਨ ਦੇ ਚਾਰ ਪੰਜ ਵਾਅਦੇ ਰਹਿੰਦੇ ਨੇ, ਪਤਾ ਕੈਪਟਨ ਪੂਰੇ ਕਰਤੇ ਕਹਿੰਦਾ, ਕੈਪਟਨ ਕਹਿੰਦਾ ਇਹਨਾਂ ਕੋਲ ਦਸੇ ਵਾਅਦੇ, ਕਹਿੰਦੇ ਅਸੀਂ ਉਹ ਦਸੇ ਕਰ ਦਿਓ, ਕੋਈ ਕੰਮ ਨਹੀਂ ਕਰ ਰਹੇ, ਨਾਟਕਬਾਜ਼ੀ ਕਰ ਰਹੇ ਆ। ਮੁੱਖ ਮੰਤਰੀ ਉਹਦੇ ਬੜਾ ਡਰਾਮੇਬਾਜ਼ ਹੈ, ਰੋਜ਼ ਕੋਈ ਡਰਾਮਾ ਕਰਦਾ। ਸਭ ਤੋਂ ਮਾੜਾ ਅਤੇ ਘਟੀਆ ਇਨਸਾਨ ਵਿੱਚ ਮਨਪ੍ਰੀਤ ਬਾਦਲ ਹੈ, ਜਿਹੜਾ ਕਿਸੇ ਨੂੰ ਹੋਰ ਹਲਕਿਆਂ ਦਾ ਟੈਕਸ ਸਾਰੇ ਹਲਕੇ ਪੰਜਾਬ ਦੇ ਲੋਕ ਦਿੰਦੇ ਆ। ਚਮਕੌਰ ਸਾਹਿਬ ਨੂੰ 1000 ਕਰੋੜ ਦਿੱਤਾ, ਰੋਪੜ ਨੂੰ ਕਿਉਂ ਨਹੀਂ? ਰੋਪੜ ਵਾਲੇ ਟੈਕਸ ਨਹੀਂ ਦਿੰਦੇ ਹੈਗੇ, ਇਹ ਸਾਡੇ ਪੈਸੇ ਵੀ ਖਾ ਰਹੇ ਹੈ, ਟੈਕਸ ਵੀ ਸਾਡਾ ਖਾ ਗਿਆ। ਇਸ ਕਰਕੇ ਮੈਂ ਬੇਨਤੀ ਕਰਦਾ ਕਿ 117 ਹਲਕੇ ਨੂੰ ਬਰਾਬਰ ਰੱਖੋ ਪੂਰੇ ਪੰਜਾਬ 'ਚ, ਉਹਨਾਂ ਦਾ ਹੱਕ ਬਣਦਾ ਦਿਓ ਹਲਕੇ ਦੇ ਲੋਕਾਂ ਦਾ। MLA ਲੋਕਾਂ ਨੇ ਆਪੋ ਜਿਹਨਾਂ ਜਿਤਾਰਤਾ, ਲੋਕਾਂ ਦਾ ਕਿਆ ਕਸੂਰ ਹੈ? ਲੋਕ ਤਾਂ ਟੈਕਸ ਭਰਦੇ ਆ, ਉਹਨਾਂ ਦਾ ਟੈਕਸ ਤਾਂ ਪਿੰਡਾਂ ਦੇ ਵਿਕਾਸ ਹੋਣਾ ਚਾਹੀਦਾ। ਇਸ ਕਰਕੇ ਜਿਹੜਾ ਡਰਾਮਾ ਹੈ ਚੰਨੀ ਨਾਲੇ ਇਹਦਾ, ਮੈਨੂੰ ਤਾਂ ਪੀ ਕੇ ਜਿਹੜਾ ਪ੍ਰਸ਼ਾਂਤ ਕਿਸ਼ੋਰ ਉਹ ਡਰਾਮਾ ਕਰਾ ਰਿਹਾ ਸਾਰਾ। ਇਹ ਡਰਾਮਾ ਬੰਦ ਕਰ ਦਿਉ। ਮੈਂ ਮੀਡੀਆ ਵਾਲਿਆਂ ਨੂੰ ਵੀ ਕਹਿੰਦਾ ਹੈ, ਜੇ ਤੁਹਾਡੇ 'ਚ ਵੀ ਕੋਈ ਸ਼ਾਣਕ ਹੈਗੀ ਹੈ, ਤੁਸੀਂ ਅੱਜ ਦੇ ਬਾਅਦ ਇਹਨਾਂ ਦੀ ਖਬਰ ਨਾਲ ਲਾਇਓ। ਸਿੱਧੂ ਅਸਤੀਫਾ ਦਿੰਦਾ, ਸਿੱਧੂ ਕਿਆ ਬੋਲਦਾ ਹੈ, ਤੁਸੀਂ ਪੁੱਛੋ ਪੰਜਾਬ ਦੇ ਮੁੱਦੇ ਹੱਲ ਹੋ ਗਏ। ਚੰਨੀ ਸਾਹਿਬ ਨੂੰ ਹਰ ਪੁਆਇੰਟ 'ਤੇ ਪੁੱਛੋ ਕਿ ਹਰ ਯਾਰ ਘਰ ਰੁਜ਼ਗਾਰ ਆ ਗਿਆ, ਬੇਅਦਬੀ ਦੋਸ਼ੀਆਂ ਨੂੰ ਮਿਲ ਗਈਆਂ ਸਜ਼ਾਵਾਂ, ਬਰਗਾੜੀ ਕਾਂਡ ਦਾ ਕਿਆ ਹੋਇਆ, ਨਸ਼ਿਆਂ ਦਾ ਵਾਲਿਆਂ ਦਾ ਕਿਆ ਹੋਇਆ? ਪੂਰਾ ਪੰਜਾਬ 'ਚ ਨਸ਼ਾ ਮਹਿੰਗਾ ਹੋ ਗਿਆ, ਹਰ ਪਿੰਡਾਂ 'ਚ ਨਸ਼ਾ ਵਿਖ ਰਿਹਾ, ਕੋਈ ਕੰਮ ਨਹੀਂ ਰੋਕ ਰਿਹਾ ਜੀ। ਚੰਨੀ ਸਾਹਿਬ 'ਤੇ ਤਾਂ ਮੈਂ ਕਹਿੰਦਾ ਦਫ਼ਤਰ 'ਚ ਅਫਸਰ ਨਹੀਂ ਬੈਠੇ, ਹੋਰ ਕਿਆ ਚੰਨੀ ਸਾਹਿਬ ਨਾਲ ਕਰਨਾ? ਚੰਨੀ ਸਾਹਿਬ ਦੀ ਪਹਿਲੀ ਗਲਤੀ ਕਿ ਅਫਸਰ 9 ਵਜੇ ਬੈਠਣਾ, ਚੰਨੀ ਸਾਹਿਬ 'ਤੇ ਅਫਸਰ ਨਹੀਂ ਬੈਠਦੇ ਦਫ਼ਤਰ 'ਚ, ਚੰਨੀ ਦੇ ਵਾਸਤਾ ਕੁਛ ਨਹੀਂ ਹੈਗਾ। ਇਸ ਕਰਕੇ ਪੰਜਾਬ ਦੇ ਲੋਕ, ਹੋਰ ਮਹੀਨਾ ਡੇਢ ਮਹੀਨਾ ਰਹਿ ਗਿਆ, ਪੰਜਾਬ ਦੇ ਲੋਕ ਨਵੀਂ ਸਰਕਾਰ ਬਣਾਉਣਗੇ ਔਰ ਸਿੱਧੂ ਸਾਹਿਬ ਨੂੰ ਵੀ ਛਾਲਾਂ ਮਾਰੀ ਜਾਣਾ, ਆਮ ਆਦਮੀ ਪਾਰਟੀ ਸਰਕਾਰ ਬਣਨਗੇ ਪੰਜਾਬ ਦੇ ਲੋਕ। ਇਸ ਦੇ ਨਾਲ ਹੀ ਵਿਧਾਇਕ ਸੰਧੂਆ ਨੇ ਪੰਜਾਬ ਸਰਕਾਰ ਉੱਪਰ ਵਿਰੋਧੀ ਧਿਰਾਂ ਨਾਲ ਵਿਤਕਰਾ ਕਰਨ ਦੇ ਇਲਜ਼ਾਮ ਵੀ ਲਾਏ ਨੇ। ਉਹਨਾਂ ਕਿਹਾ ਹੈ ਕਿ ਪੰਜਾਬ ਸਰਕਾਰ ਪੂਰੇ ਪੰਜਾਬ ਵਿੱਚ ਪੈਸੇ ਵੰਡ ਰਹੀ ਹੈ, ਪਰ ਆਪ ਵਿਧਾਇਕਾਂ ਨੂੰ ਹਲਕਿਆਂ ਦੇ ਵਿਕਾਸ ਲਈ ਇੱਕ ਨਵਾਂ ਪੈਸਾ ਵੀ ਨਹੀਂ ਦਿੱਤਾ ਜਾ ਰਿਹਾ। ਉਹਨਾਂ ਐਲਾਨ ਕੀਤਾ ਕਿ ਜੇਕਰ ਮੁੱਖ ਮੰਤਰੀ ਉਹਨਾਂ ਦੇ ਹਲਕੇ ਲਈ ਫੰਡ ਜਾਰੀ ਨਹੀਂ ਕਰਦੇ ਤਾਂ ਉਹ ਮੁੱਖ ਮੰਤਰੀ ਚੰਨੀ ਦੀ ਕੋਠੀ ਅੱਗੇ ਧਰਨਾ ਲਾਉਣਗੇ। ਜ਼ਿਲ੍ਹੇ ਦੇ ਬਹੁਤ ਕਰੋੜੀ ਜਿਹੜੇ ਵਿਕਾਸ ਕਾਰਜ ਸੀ ਉਹਨਾਂ ਨੂੰ ਫੰਡ ਦਿੱਤੇ ਗਏ ਸੀ ਕੈਪਟਨ ਵੱਲੋਂ, ਬਾਅਦ 'ਚੋਂ ਕੈਪਟਨ ਨੇ ਕਿਹਾ ਵੀ ਜਿਹੜੇ ਉਹ ਫੰਡ ਨੇ ਉਹਨਾਂ ਦਾ ਹਿਸਾਬ ਕਿਤਾਬ ਦੇਵੇ। ਤੁਹਾਨੂੰ ਕਿਆ ਲੱਗਦਾ ਵੀ ਉਹ ਜਿਹੜੀਆਂ ਗਰੰਟਾਂ ਦਿੱਤੀਆਂ ਗਈਆਂ ਸੀ ਉਹਦੀ ਦੁਰਵਰਤੋਂ ਹੋਈ ਆ? ਦੇਖੋ ਮੈਂ ਇਹ ਤਾਂ ਇਹਨਾਂ ਨੇ ਵਿਤਕਰਾ ਕਰਿਆ ਹੈ, ਇਹ ਕਹਿੰਦੇ ਆ ਸਾਡਾ ਸੈਂਟਰ ਸਰਕਾਰ ਸਾਡੇ ਨਾਲ ਵਿਤਕਰਾ ਕਰਦੀ, ਪੰਜਾਬ ਸਰਕਾਰ ਕਹਿੰਦੇ ਇਹ ਸਾਡੇ ਨਾਲ ਆਪੋ ਜਿਹੀ ਦੇ MLA ਨਾਲ ਵਿਤਕਰਾ ਕਰਦੀ ਹੈ। ਜ਼ਿਲ੍ਹੇ ਦੇ ਹਲਕੇ ਨੂੰ ਜ਼ੀਰਾ ਦਾ ਹਲਕਾ ਜਿਹੜਾ ਉੱਥੇ 341 ਕਰੋੜ ਦੇ ਦਿੱਤਾ, ਗੁਰਦਾਸਪੁਰ ਹਲਕੇ ਨੂੰ 241 ਕਰੋੜ ਦਿੱਤਾ, ਮੇਰੇ ਨਾਲ ਗੁਆਂਢੀ ਹਲਕਾ ਆਨੰਦਪੁਰ ਹੈ ਮੇਰੇ ਹਿਸਾਬ ਨਾਲ ਇੱਥੇ ਵੀ 700-800 ਕਰੋੜ ਆ ਗਿਆ, ਇੱਧਰ ਚੰਨੀ ਸਾਹਿਬ ਦਾ ਹਲਕਾ ਚਮਕੌਰ ਸਾਹਿਬ 1000 ਕਰੋੜ ਬਣ ਦਿੱਤਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਰੋਪੜ ਨੂੰ ਕਿੰਨੇ ਪੈਸੇ ਦਿੱਤੇ ਮੈਨੂੰ ਦੱਸ ਦਿਉ, ਮੁੱਖ ਮੰਤਰੀ ਕੈਪਟਨ ਸਾਬਕਾ ਮੁੱਖ ਮੰਤਰੀ ਦੱਸ ਦੇਣ ਅਤੇ ਨਿਊ ਮੁੱਖ ਮੰਤਰੀ ਦੱਸ ਦੇਣ, ਵੀ ਰੋਪੜ ਨੂੰ ਤੁਸੀਂ ਕਿਆ ਦਿੱਤਾ ਹੈ? ਕੋਈ ਪੈਸਾ ਨਹੀਂ ਦਿੱਤਾ ਇਹਨਾਂ ਨੇ ਰੋਪੜ ਦੇ ਵਿਕਾਸ ਵਾਸਤੇ। ਕਿਆ ਰੋਪੜ ਦੇ ਲੋਕ ਟੈਕਸ ਨਹੀਂ ਭਰਦੇ? ਮੈਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਸਾਬਕਾ ਮੁੱਖ ਮੰਤਰੀ ਅਤੇ ਨਵੇਂ ਮੁੱਖ ਮੰਤਰੀ ਦੋਨਾਂ ਨੂੰ ਅਪੀਲ ਕਰਦਾ ਕਿ ਦੱਸੋ ਤੁਸੀਂ ਰੋਪੜ ਨੂੰ ਕਿੰਨੇ ਪੈਸੇ ਦਿੱਤੇ ਹੈ? ਅਸੀਂ ਵੀ ਟੈਕਸ ਉਨਾ ਭਰਦੇ ਹਾਂ, ਇਹਨਾਂ ਨੇ ਸਾਡੇ ਨਾਲ ਵਿਤਕਰਾ ਕਰਿਆ ਹੈ। ਇਸ ਕਰਕੇ ਮੈਂ ਇਹਨਾਂ ਨੂੰ ਕਹਿੰਦਾ ਹੋਧਰ ਵਿਤਕਰਾ ਕਰ ਲਓ, ਪ੍ਰਸ਼ਾਸਨ ਨੂੰ ਕਹਿ ਦਿਓ MLA ਦੀ ਨਹੀਂ ਸੁਣਨੀ, ਹੋਰ BDO ਨੂੰ ਕਹਿ ਦਿਓ, DC ਨੂੰ ਕਹਿ ਦਿਓ, SSP ਨੂੰ ਕਹਿ ਦਿਓ, ਜਿਹਨੂੰ ਕਹਿਣਾ SDM ਨੂੰ ਕਹਿ ਦਿਓ, ਕਹਿ ਦਿਓ ਮੈਂ ਕੰਮ ਚਲਾ ਲਵਾਂਗਾ, ਪਰ ਮੇਰੇ ਲੋਕਾਂ ਨਾਲ ਵਿਤਕਰਾ ਨਾ ਕਰੋ। ਲੋਕਾਂ ਦਾ ਟੈਕਸ ਹੈ, ਲੋਕਾਂ ਨੂੰ ਲਾਣ ਦਿਓ, ਪਿੰਡਾਂ ਦੇ ਵਿਕਾਸ, ਲੋਕਾਂ ਦੇ ਹਲਕੇ ਦੇ ਕੰਮ ਉਹ ਕਰਵਾਓ ਤੁਸੀਂ, ਮੇਰੇ ਨਾਲ ਜੋ ਵਿਤਕਰਾ ਕਰਨਾ ਕਰ ਲਓ, ਕਿਉਂਕਿ ਮੈਂ ਤੁਹਾਡਾ ਪਰਸਨਲੀ ਦੁਸ਼ਮਣ ਹੋ ਸਕਦਾ। ਹਲਕੇ ਦੇ ਲੋਕਾਂ ਦਾ ਕੀ ਕਸੂਰ ਹੈਗਾ? ਉਹਨਾਂ ਦਾ ਕੋਈ ਕਸੂਰ ਨਹੀਂ, ਉਹ ਟੈਕਸ ਭਰਦੇ, ਉਹਨਾਂ ਤਾਂ ਪੈਸੇ ਦਿਓ ਨਾ ਹਲਕੇ ਦਾ, ਪਿੰਡਾਂ ਦੇ ਵਿਕਾਸ ਰੋਕੇ ਸਾਰੇ। ਇੱਕ ਨਵੀਂ ਫੁੱਟੀ ਨਹੀਂ ਆਈ ਇਹਨਾਂ ਦੀ ਪੰਜਾਬ ਸਰਕਾਰ ਦੀ ਕਿਸੇ ਪਿੰਡ ਨੂੰ, ਨਵੀਂ ਫੁੱਟੀ ਕੌਡੀ ਵੀ ਇਹ ਪੰਜਾਬ ਦੇ ਪਿੰਡਾਂ ਦਾ ਵਿਕਾਸ ਕਰਨਾ, ਰੋਪੜ ਹਲਕੇ ਦੇ ਲੋਕਾਂ ਦਾ ਸਾਰਾ ਜੋ ਵੀ ਪੈਸਾ ਹੈ ਵਿੱਤ ਕਮਿਸ਼ਨ ਦਾ ਪੈਸਾ ਆਇਆ ਹੈ। ਮੈਂ ਇਹਨਾਂ ਨੂੰ ਇਹੀ ਬੇਨਤੀ ਕਰਦਾ ਮੇਰੇ ਨਾਲ ਜੋ ਮਰਜ਼ੀ ਦੁਸ਼ਮਣੀ ਕਰ ਲਓ, ਪਰ ਜਿਹੜੇ ਸਾਡੇ ਲੋਕ ਇਹਨਾਂ ਨਾਲ ਦੁਸ਼ਮਣੀ ਨਾ ਕਰੋ, ਕਿਉਂਕਿ ਉਹਨਾਂ ਦੇ ਟੈਕਸ ਦੇ ਪੈਸੇ ਹੈ, ਦਿਓ ਉਹਦੇ ਪਿੰਡਾਂ ਵਾਸਤੇ। ਹੁਣ ਤਾਂ ਮੁੱਖ ਮੰਤਰੀ ਪੰਜਾਬ ਰੋਪੜ ਜ਼ਿਲ੍ਹੇ ਨਾਲ ਸੰਬੰਧਿਤ ਹੈ, ਫਿਰ ਵੀ ਵਿਤਕਰਾ ਕਰ ਰਹੇ ਨੇ? ਬਹੁਤ ਬੜਾ ਜੀ ਵਿਤਕਰਾ, ਮੈਂ ਤਾਂ ਬਹੁਤ ਜਲਦੀ ਮੁੱਖ ਮੰਤਰੀ ਦੀ ਕੋਠੀ ਦੇ ਬਾਹਰ ਬੈਠਾਂਗਾ ਧਰਨਾ ਲਾ ਕੇ। ਜੇ ਮੁੱਖ ਮੰਤਰੀ ਸਾਹਿਬ ਨੇ ਰੋਪੜ ਨੂੰ ਪੈਸੇ ਨਹੀਂ ਦਿੱਤੇ, ਮੁੱਖ ਮੰਤਰੀ ਸਾਹਿਬ ਕੰਨ ਖੋੜ ਕੇ ਸੁਣ ਲਿਓ, ਤੁਹਾਡੀ ਕੋਠੀ ਦੇ ਬਾਹਰ ਧਰਨਾ ਲਾਵਾਂਗਾ। ਚਰਨਜੀਤ ਸਿੰਘ ਚੰਨੀ ਸਾਹਿਬ, ਪਹਿਲਾਂ ਮੈਂ DC ਦੇ ਇੱਕ ਦਿਨ ਬੈਠਾਂਗਾ ਧਰਨੇ 'ਤੇ, ਨਹੀਂ ਮੰਨੇ ਫਿਰ ਮੈਂ ਮੁੱਖ ਮੰਤਰੀ ਦੀ ਕੋਠੀ ਦੇ ਬਾਹਰ ਧਰਨਾ ਲਾ ਕੇ ਬੈਠਾਂਗਾ ਕਿ ਰੋਪੜ ਹਲਕੇ ਦੇ ਵਿਕਾਸ ਦੇ ਕੰਮ ਕਿਉਂ ਰੋਕ ਦਿੱਤੇ, ਰੋਪੜ ਹਲਕੇ ਨੂੰ ਵਿਕਾਸ ਵਾਸਤਾ ਪੈਸੇ ਕਿਉਂ ਨਹੀਂ ਦੇ ਰਹੇ, ਮੈਨੂੰ ਸਵਾਲ ਦੇ ਜਵਾਬ ਦੇਣ ਮੁੱਖ ਮੰਤਰੀ, ਮੈਂ ਮੁੱਖ ਮੰਤਰੀ ਸਾਹਿਬ ਤੋਂ ਜਵਾਬ ਮੰਗਾਂਗਾ। ਖੈਰ ਹੁਣ ਮਸਲੇ ਕਈ ਨੇ, ਕੁਝ ਸਿਆਸਤਦਾਨਾਂ ਦੇ ਆਪਣੀਆਂ ਪਾਰਟੀਆਂ ਨਾਲ ਜੁੜੇ ਨੇ ਅਤੇ ਕੁਝ ਵਿਰੋਧੀ ਧਿਰਾਂ ਨਾਲ, ਪਰ ਇਸ ਸਭ ਵਿਚਾਲੇ ਪੰਜਾਬ ਅਤੇ ਪੰਜਾਬ ਦੇ ਲੋਕ ਕਿੱਥੇ ਨੇ, ਉਹਨਾਂ ਦੀਆਂ ਸਹੂਲਤਾਂ ਕਿੱਥੇ ਨੇ ਅਤੇ ਉਹਨਾਂ ਨਾਲ ਕੀਤੇ ਵਾਅਦੇ ਕਿੱਥੇ ਨੇ, ਇਹਨਾਂ ਸਵਾਲਾਂ ਦੇ ਜਵਾਬ ਲੱਭਿਆਂ ਵੀ ਨਹੀਂ ਲੱਭਦੇ। ਲੀਡਰਾਂ ਦੇ ਆਪਸੀ ਕਾਟੋ ਕਲੇਸ਼ ਨੇ ਪੰਜਾਬ ਨੂੰ ਅਨਾਥ ਛੱਡ ਦਿੱਤਾ ਹੈ ਅਤੇ ਲੋਕ ਮਹਿੰਗਾਈ, ਬੇਰੁਜ਼ਗਾਰੀ, ਬਿਮਾਰੀਆਂ ਅਤੇ ਤੇਲ ਦੀਆਂ ਕੀਮਤਾਂ ਤੋਂ ਅੱਕੇ ਤਰਾਹ